ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ। ਇਸ ਪੇਸ਼ਕਸ਼ ਦੇ ਵਿੱਚ ਗੱਲਬਾਤ ਕਰਾਂਗੇ ਓਮਿਕਰੋਨ ਵੇਰੀਐਂਟ ਦੇ ਬਾਰੇ ਤੇ ਯੂਐਸ ਦੀਆਂ ਨਵੀਆਂ ਐਲਾਨੀਆਂ ਰੈਸਟ੍ਰਿਕਸ਼ਨਸ ਦੇ ਬਾਰੇ। ਓਮਿਕਰੋਨ ਵੇਰੀਐਂਟ ਤੋਂ ਬਾਅਦ ਯੂਐਸ ਦੀ ਨਵੀਂ ਨੀਤੀ ਦਾ ਐਲਾਨ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ ਕਰ ਦਿੱਤਾ ਗਿਆ ਹੈ। ਯੂਐਸ ਜਾਣ ਵਾਲੇ ਕੈਨੇਡੀਅਨਸ ਤੇ ਹੋਰ ਵਿਦੇਸ਼ੀ ਯਾਤਰੀਆਂ ਨੂੰ ਆਪਣਾ ਜਹਾਜ਼ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਕੋਵਿਡ ਟੈਸਟ ਕਰਵਾਉਣਾ ਜ਼ਰੂਰੀ ਹੋਵੇਗਾ। ਮੁਕੰਮਲ ਵੈਕਸੀਨੇਸ਼ਨ ਕਰਵਾ ਚੁੱਕੇ ਲੋਕਾਂ ਨੂੰ ਵੀ ਇਸ ਨਵੇਂ ਨਿਯਮ ਤੋਂ ਛੋਟ ਨਹੀਂ ਦਿੱਤੀ ਗਈ ਹੈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਇਸ ਨਵੇਂ ਨਿਯਮ ਦਾ ਐਲਾਨ ਕਰ ਦਿੱਤਾ ਹੈ। ਹੁਣ ਤੱਕ ਹਵਾਈ ਸਫ਼ਰ ਰਾਹੀਂ ਯੂਐਸ ਪਹੁੰਚਣ ਵਾਲੇ ਯਾਤਰੀਆਂ ਦੇ ਲਈ ਮੁਲਕ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ 72 ਘੰਟੇ ਦੇ ਅੰਦਰ ਕਰਵਾਏ ਗਏ ਕੋਵਿਡ ਟੈਸਟ ਦੀ ਨੈਗੇਟਿਵ ਰਿਪੋਰਟ ਦੇਣਾ ਜ਼ਰੂਰੀ ਹੁੰਦਾ ਸੀ, ਪਰ ਹੁਣ ਇਸ 72 ਘੰਟੇ ਦੀ ਸ਼ਰਤ ਨੂੰ ਇੱਕ ਦਿਨ ਪਹਿਲਾਂ ਵਿੱਚ ਬਦਲ ਦਿੱਤਾ ਗਿਆ। ਸੂਤਰਾਂ ਮੁਤਾਬਿਕ ਜ਼ਮੀਨੀ ਸਰਹੱਦ ਰਾਹੀਂ ਅਮਰੀਕਾ ਜਾਣ ਵਾਲੇ ਯਾਤਰੀਆਂ ਤੇ ਇਹ ਨਿਯਮ ਲਾਗੂ ਨਹੀਂ ਹੋਵੇਗਾ। It used to be that international travelers flying to the United States had to test negatively 3 days before their departure from that country. Well, I'm announcing today that all inbound international travelers must test within 1 day of departure, regardless of their vaccination status or nationality. This tighter testing timetable provides an added degree of protection as scientists continue to study the Omicron. ਦੂਜੇ ਪਾਸੇ ਪੂਰੀ ਤਰ੍ਹਾਂ ਵੈਕਸੀਨੇਸ਼ਨ ਕਰਵਾ ਚੁੱਕੇ ਯਾਤਰੀਆਂ ਨੂੰ ਜ਼ਮੀਨੀ ਸਰਹੱਦ ਰਾਹੀਂ ਯੂਐਸ ਦਾਖਲ ਹੋਣ ਵੇਲੇ ਕੋਵਿਡ ਟੈਸਟ ਦੀ ਨੈਗੇਟਿਵ ਰਿਪੋਰਟ ਦਿਖਾਉਣ ਦੀ ਜ਼ਰੂਰਤ ਨਹੀਂ ਹੈ, ਪਰ ਬਾਰਡਰ ਅਧਿਕਾਰੀ ਵੱਲੋਂ ਮੰਗੇ ਜਾਣ ਤੇ ਯਾਤਰੀਆਂ ਨੂੰ ਵੈਕਸੀਨੇਸ਼ਨ ਦਾ ਪ੍ਰੂਫ ਦਿਖਾਉਣਾ ਜ਼ਰੂਰੀ ਕੀਤਾ ਗਿਆ। ਇਹ ਨਿਯਮ 8 ਨਵੰਬਰ ਤੋਂ ਗੈਰ ਜ਼ਰੂਰੀ ਯਾਤਰਾ ਲਈ ਵੀ ਯੂਐਸ ਬਾਰਡਰ ਖੁੱਲ੍ਹਣ ਤੇ ਲਾਗੂ ਕੀਤਾ ਗਿਆ ਸੀ। ਕੈਨੇਡਾ ਦਾਖਲ ਹੋ ਰਹੇ ਸਾਰੇ ਯਾਤਰੀਆਂ ਨੂੰ 72 ਘੰਟਿਆਂ ਦੇ ਵਿੱਚ ਕਰਵਾਏ ਮੋਲੀਕਿਊਲਰ ਟੈਸਟ ਜਿਵੇਂ ਕਿ PCR ਟੈਸਟ ਦੀ ਨੈਗੇਟਿਵ ਰਿਪੋਰਟ ਦਿਖਾਉਣਾ ਜ਼ਰੂਰੀ ਹੈ, ਭਾਵੇਂ ਯਾਤਰੀ ਹਵਾਈ ਮਾਧਿਅਮ ਰਾਹੀਂ ਕੈਨੇਡਾ ਪਹੁੰਚ ਰਹੇ ਹੋਣ ਜਾਂ ਫਿਰ ਜ਼ਮੀਨੀ ਸਰਹੱਦ ਰਾਹੀਂ ਕੈਨੇਡਾ ਦਾਖਲ ਹੋ ਰਹੇ ਹੋਣ। ਹਾਲਾਂਕਿ 30 ਨਵੰਬਰ ਤੋਂ ਕੈਨੇਡਾ ਨੇ ਇਹਨਾਂ ਨਿਯਮਾਂ ਵਿੱਚ ਕੁਝ ਤਬਦੀਲੀ ਵੀ ਕੀਤੀ ਹੈ। ਛੋਟੀਆਂ ਵਿਦੇਸ਼ੀ ਟ੍ਰਿਪਸ ਤੇ ਜਾਣ ਵਾਲੇ ਪੂਰੀ ਵੈਕਸੀਨੇਸ਼ਨ ਵਾਲੇ ਕੈਨੇਡੀਅਨਸ ਨੂੰ ਕੈਨੇਡਾ ਵਾਪਸੀ ਵੇਲੇ ਕੋਵਿਡ ਟੈਸਟ ਦੀ ਨੈਗੇਟਿਵ ਰਿਪੋਰਟ ਦੀ ਜ਼ਰੂਰਤ ਨਹੀਂ। ਆਪਣੀ ਯਾਤਰਾ ਪੂਰੀ ਕਰ 72 ਘੰਟਿਆਂ ਦੇ ਅੰਦਰ ਕੈਨੇਡਾ ਵਾਪਸ ਆਉਣ ਵਾਲੇ ਪੂਰੀ ਵੈਕਸੀਨੇਸ਼ਨ ਵਾਲੇ ਕੈਨੇਡੀਅਨ ਨਾਗਰਿਕਾਂ ਤੇ ਪਰਮਾਨੈਂਟ ਰੈਜ਼ੀਡੈਂਟਸ ਦੇ ਲਈ ਇਹ ਛੋਟ ਲਾਗੂ ਕਰ ਦਿੱਤੀ ਗਈ ਹੈ। ਆਉਂਦੀਆਂ ਸਰਦੀਆਂ ਦੇ ਦੌਰਾਨ ਯੂਐਸ ਨੂੰ ਕੋਵਿਡ ਦੇ ਫੈਲਾਅ ਤੋਂ ਸੁਰੱਖਿਅਤ ਰੱਖਣ ਦੇ ਮੱਦੇਨਜ਼ਰ ਟਰਾਂਸਪੋਰਟੇਸ਼ਨ ਸਿਕਿਉਰਿਟੀ ਪ੍ਰਸ਼ਾਸਨ ਨੇ ਟ੍ਰਾਂਜ਼ਿਟ ਵਿੱਚ ਲਾਜ਼ਮੀ ਮਾਸਕ ਦੀ ਨੀਤੀ ਨੂੰ 18 ਮਾਰਚ ਤੱਕ ਵਧਾ ਦਿੱਤਾ। ਘਰੇਲੂ ਉਡਾਨਾਂ, ਰੇਲਾਂ ਤੇ ਪਬਲਿਕ ਟਰਾਂਸਪੋਰਟ ਦੇ ਵਿੱਚ ਸਫ਼ਰ ਦੇ ਦੌਰਾਨ ਲੋਕਾਂ ਦੇ ਲਈ ਮਾਸਕ ਪਹਿਨਣਾ ਲਾਜ਼ਮੀ ਰਹੇਗਾ। 10 ਨੁਕਤਿਆਂ ਦੀ ਨਵੀਂ ਨੀਤੀ ਅਮਰੀਕਾ ਦੇ ਵੱਲੋਂ ਦਿੱਤੀ ਗਈ ਹੈ, ਜਿਸ ਦੇ ਵਿੱਚ ਬੂਸਟਰ ਸ਼ਾਟ ਨੂੰ ਵਧਾਉਣ ਦੀ ਯੋਜਨਾ, ਜਿਸ ਵਿੱਚ ਤਕਰੀਬਨ 100 ਮਿਲੀਅਨ ਯੋਗ ਅਮਰੀਕੀਆਂ ਨੂੰ ਇਸ ਬੂਸਟਰ ਡੋਜ਼ ਦੇ ਲਈ ਰਜ਼ਾਮੰਦ ਕਰਨਾ, ਪੂਰੇ ਪਰਿਵਾਰ ਦੀ ਵੈਕਸੀਨੇਸ਼ਨ ਦੇ ਲਈ ਨਵੇਂ ਪਰਿਵਾਰਿਕ ਵੈਕਸੀਨ ਕਲੀਨਿਕ ਦੀ ਤਿਆਰੀ, 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਿੱਚ ਸੁਰੱਖਿਅਤ ਢੰਗ ਨਾਲ ਵੈਕਸੀਨੇਸ਼ਨ ਦੀ ਦਰ ਵਿੱਚ ਵਾਧਾ, ਘਰਾਂ ਵਿੱਚ ਟੈਸਟ ਕਿਟਸ ਉਪਲਬਧ ਕਰਵਾਉਣੀਆਂ ਤੇ ਓਮਿਕਰੋਨ ਵੇਰੀਐਂਟ ਖਿਲਾਫ ਬਿਹਤਰ ਤਰੀਕੇ ਨਾਲ ਤਿਆਰ ਰਹਿਣਾ ਸ਼ਾਮਿਲ ਹੈ। Experts say the COVID-19 cases will continue to rise in the weeks ahead in this winter. So we need to be ready. You can read the whole plan we're talking about here at whitehouse.gov. Go to whitehouse.gov and it's all laid out in detail. For now, here are the 5 key points I want to expand on slightly. We're expanding our national booster campaign to provide booster shots to all eligible adults. Our docs and the scientists believe that people who get a booster shot are more protected than ever from COVID-19. I was just told, which is a question I got to ask, I've been meaning to ask for a long time, whether or not just it increases the resistance to the variant that is being dealt with, but it also is it is stronger. It not only just raises the total, but it's a stronger. It makes things more powerful in terms of resisting. And the Center for Disease Control and Prevention, the CDC, the Food and Drug Administration, the FDA, and our top public officials recommend all adults get a booster shot when it's time. But here's the deal. More than about 100 million are eligible for boosters, but haven't gotten the booster shot yet. Folks, if you're over the age of 18 and you got vaccinated before June the 2nd, 6 months has gone by. Go get your booster now. Go get it now. Booster shots continue to be free. We've already made available 80,000 locations
coast to coast in the United States of America, 80,000 locations to get the booster. And if you want to know exactly where to go, text your zip code to 438829 to find where you can get your booster shot now. And starting today, we're making it easier than ever to get a booster shot. I'm calling on pharmacies, and they've been cooperative, big and small, to offer more appointments, more walk-in hours, including on weeknights and weekends, so you can get vaccinated at a time that works best for you and your family. Pharmacies will send millions of texts and emails to remind their customers to return for the booster shots, because you know who got the booster shot at CVC. They've agreed they're going to send text to that particular person when their time is up, when they've met if it's Pfizer or Moderna, 6 months. If it's J&J, 2 months. And to reach our seniors, we're also collaborating with the American Association of Retired Persons, AARP, who will be reaching out to their 38 million members. They're going to make an aggressive effort. They're going to be hosting virtual town halls to answer questions and even arrange rides for seniors to get their booster shots. ਯੂਐਸ ਵਿੱਚ ਓਮਿਕਰੋਨ ਦੇ ਮਾਮਲੇ ਬਾਈਡਨ ਦੇ ਇਸ ਐਲਾਨ ਤੋਂ ਇੱਕ ਦਿਨ ਪਹਿਲਾਂ ਯੂਐਸ ਦੇ ਵਿੱਚ ਓਮਿਕਰੋਨ ਵੇਰੀਐਂਟ ਦਾ ਪਹਿਲਾ ਮਾਮਲਾ ਰਿਪੋਰਟ ਕੀਤਾ ਗਿਆ ਸੀ। ਸੈਨ ਫਰਾਂਸਿਸਕੋ ਦਾ ਇਹ ਸ਼ਖਸ 22 ਨਵੰਬਰ ਨੂੰ ਸਾਊਥ ਅਫਰੀਕਾ ਤੋਂ ਵਾਪਸ ਆਇਆ ਸੀ। ਮਿਨੇਸੋਟਾ ਦੇ ਵਿੱਚ ਹੈਲਥ ਅਧਿਕਾਰੀਆਂ ਨੇ ਓਮਿਕਰੋਨ ਦੇ ਦੂਸਰੇ ਕੇਸ ਦੀ ਪੁਸ਼ਟੀ ਕੀਤੀ ਸੀ। ਇਸ ਮਰੀਜ਼ ਦੀ ਵੈਕਸੀਨੇਸ਼ਨ ਮੁਕੰਮਲ ਹੋ ਚੁੱਕੀ ਸੀ ਅਤੇ ਇਸ ਨੇ ਇੱਕ ਕਨਵੈਨਸ਼ਨ ਦੇ ਵਿੱਚ ਸ਼ਿਰਕਤ ਕੀਤੀ ਸੀ। ਇਸ ਕਨਵੈਨਸ਼ਨ ਵਿੱਚ ਸ਼ਰੀਕ ਹੋਣ ਵਾਲੇ ਲੋਕਾਂ ਤੋਂ ਇਲਾਵਾ ਵੀ ਨਿਊਯਾਰਕ ਦੇ ਹੈਲਥ ਅਧਿਕਾਰੀਆਂ ਨੂੰ ਨਵੇਂ ਵੇਰੀਐਂਟ ਤੇ 5 ਹੋਰ ਮਰੀਜ਼ ਮਿਲੇ ਹਨ। ਨਿਊਯਾਰਕ ਦੇ ਮੇਅਰ ਬਿਲ ਡੀ ਬਲਾਸੀਓ ਦਾ ਕਹਿਣਾ ਹੈ ਕਿ ਪੋਜ਼ਿਟਿਵ ਕੇਸਾਂ ਦਾ ਭੂਗੋਲਿਕ ਪਸਾਰ ਇਸ ਗੱਲ ਦਾ ਇਸ਼ਾਰਾ ਹੈ ਕਿ ਨਵੇਂ ਵੇਰੀਐਂਟ ਦਾ ਸਬੰਧ ਕਿਸੇ ਇੱਕ ਆਯੋਜਨ ਦੇ ਨਾਲ ਨਹੀਂ, ਸਗੋਂ ਇਹ ਹੁਣ ਆਮ ਆਬਾਦੀ ਦੇ ਵਿੱਚ ਫੈਲਣ ਲੱਗ ਪਿਆ ਹੈ। As some of you may have heard, the California and San Francisco Departments of Public Health and the CDC have confirmed that a recent case of COVID-19 among an individual in California was caused by the Omicron variant. Genomic sequencing was conducted at the University of California at San Francisco, and the sequence was confirmed at the CDC as being consistent with the Omicron variant. So I know there are a lot of questions, but here's what we know right now. The individual was a traveler who returned from South Africa on November the 22nd and tested positive on November the 29th. The individual is self-quarantining, and all close contacts have been contacted, and all close contacts thus far have tested negative. The individual was fully vaccinated and experienced mild symptoms, which are improving at this point. So this is the first confirmed case of COVID-19 caused by the Omicron variant detected in the United States. And as all of you know, because we've been discussing this, we knew that it was just a matter of time before the first case of Omicron would be detected in the United States. And as you know, I've been saying it, and my colleagues on the medical team and others have been saying it, we know what we need to do to protect people. Get vaccinated if you're not already vaccinated. Get boosted if you've been vaccinated for more than 6 months with an mRNA or 2 months with J&J. And all the other things we've been talking about getting your children vaccinated, masking in indoor congregate settings, etc. ਤੇ ਸਾਊਥ ਅਫਰੀਕਾ ਦੀ ਯਾਤਰਾ ਤੋਂ ਮੁੜੀ ਕੋਲੋਰਾਡੋ ਦੀ ਇੱਕ ਔਰਤ ਓਮਿਕਰੋਨ ਵੇਰੀਐਂਟ ਦੀ ਜਕੜ ਵਿੱਚ ਆਈ ਰਿਪੋਰਟ ਮਿਲੀ ਹੈ। ਯੂਐਸ ਵਿੱਚ ਕੋਵਿਡ ਦੇ ਡੈਲਟਾ ਵੇਰੀਐਂਟ ਕਰਕੇ ਅਗਸਤ ਅਤੇ ਸਪਟੈਂਬਰ ਵਿੱਚ ਨਵੇਂ ਕੋਵਿਡ ਕੇਸਾਂ ਤੇ ਮੌਤਾਂ ਦੇ ਸਿਖਰ ਵਿੱਚ ਤਕਰੀਬਨ ਅੱਧ ਤੱਕ ਦੀ ਕਟੌਤੀ ਹੋ ਚੁੱਕੀ ਹੈ। ਪਰ ਹਰ ਰੋਜ਼ ਕੋਵਿਡ ਦੇ ਔਸਤਨ 86,000 ਨਵੇਂ ਮਾਮਲਿਆਂ ਦੇ ਕਾਰਨ ਸਥਿਤੀ ਅਜੇ ਵੀ ਠੀਕ ਨਹੀਂ। ਸਗੋਂ ਆਉਂਦੇ ਛੁੱਟੀਆਂ ਦੇ ਸੀਜ਼ਨ ਦੇ ਦੌਰਾਨ ਲੋਕਾਂ ਦੇ ਮੇਲ ਮਿਲਾਪ ਦੇ ਸੰਭਾਵਿਤ ਵਾਧਿਆਂ ਕਾਰਨ ਸਥਿਤੀ ਦੇ ਹੋਰ ਚੁਣੌਤੀਪੂਰਨ ਹੋ ਜਾਣ ਦਾ ਖਦਸ਼ਾ ਬਣਿਆ ਹੋਇਆ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਸਰਦੀਆਂ ਵਿੱਚ ਕੋਵਿਡ-19 ਦੇ ਕੇਸਾਂ ਦੀ ਗਿਣਤੀ ਵਿੱਚ ਵਾਧੇ ਦੇ ਖਦਸ਼ੇ ਦੇ ਵਿਚਕਾਰ ਨਾਗਰਿਕਾਂ ਨੂੰ ਬੂਸਟਰ ਖੁਰਾਕ ਲੈਣ ਦੀ ਅਪੀਲ ਕੀਤੀ। ਉਹਨਾਂ ਨੇ ਕੋਈ ਨਵੀਂ ਪਾਬੰਦੀ ਲਗਾਉਣ ਦੀ ਗੱਲ ਨਹੀਂ ਕੀਤੀ। ਜਾਣਕਾਰੀ ਦੇ ਮੁਤਾਬਿਕ ਬਾਈਡਨ ਚਾਹੁੰਦੇ ਨੇ ਕਿ ਬੀਮਾ ਕੰਪਨੀਆਂ ਘਰ ਘਰ ਜਾ ਕੇ ਕੀਤੇ ਜਾਣ ਵਾਲੇ ਕੋਵਿਡ-19 ਟੈਸਟਾਂ ਦਾ ਖਰਚ ਚੁੱਕਣ ਅਤੇ ਉਹ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਲਈ ਟੈਸਟਿੰਗ ਨੂੰ ਲਾਜ਼ਮੀ ਤੇ ਸਖਤ ਬਣਾ ਰਹੇ ਹਨ। ਬਾਈਡਨ ਨੇ ਕਿਹਾ ਕਿ ਕੁਝ ਹੋਰ ਦੇਸ਼ ਆਪਣੀਆਂ ਸਰਹੱਦਾਂ ਬੰਦ ਕਰ ਰਹੇ ਹਨ ਅਤੇ ਤਾਲਾਬੰਦੀ ਮੁੜ ਲਾਗੂ ਕਰ ਰਹੇ ਹਨ, ਪਰ ਇਸ ਵਾਰ ਉਹ ਕੋਈ ਵਾਧੂ ਪਾਬੰਦੀਆਂ ਨਹੀਂ ਲਗਾਉਣਗੇ। ਬਾਈਡਨ ਨੇ ਵਿਗਿਆਨਕ ਸਲਾਹਕਾਰਾਂ ਦੇ ਨਾਲ ਮੀਟਿੰਗ ਤੋਂ ਬਾਅਦ
ਰਾਸ਼ਟਰੀ ਸੰਸਥਾਵਾਂ ਦੇ ਦੌਰੇ ਦੇ ਦੌਰਾਨ ਕਿਹਾ। ਮਾਹਰਾਂ ਦਾ ਕਹਿਣਾ ਹੈ ਕਿ ਇਹਨਾਂ ਸਰਦੀਆਂ ਵਿੱਚ ਆਉਣ ਵਾਲੇ ਹਫ਼ਤਿਆਂ ਵਿੱਚ ਕੋਵਿਡ-19 ਦੇ ਕੇਸਾਂ ਵਿੱਚ ਵਾਧਾ ਹੋਵੇਗਾ, ਇਸ ਲਈ ਸਾਨੂੰ ਤਿਆਰ ਰਹਿਣ ਦੀ ਲੋੜ ਹੈ। ਬਾਈਡਨ ਨੇ ਕਿਹਾ ਕਿ ਉਹਨਾਂ ਦੀ ਨਵੀਂ ਰਣਨੀਤੀ ਦੇ ਵਿੱਚ ਤਾਲਾਬੰਦੀ ਸ਼ਾਮਲ ਨਹੀਂ। ਅਮਰੀਕਾ ਵਿੱਚ ਵਰਤਮਾਨ ਦੇ ਵਿੱਚ ਲਗਭਗ 10 ਕਰੋੜ ਨਾਗਰਿਕ ਬੂਸਟਰ ਖੁਰਾਕ ਲੈਣ ਦੇ ਯੋਗ ਹਨ ਅਤੇ ਰੋਜ਼ਾਨਾ ਹੋਰ ਲੋਕ ਇਸ ਦੇ ਯੋਗ ਬਣ ਰਹੇ ਹਨ। ਬਾਈਡਨ ਨੇ ਕਿਹਾ, ਜਾਓ ਤੇ ਹੁਣੇ ਬੂਸਟਰ ਡੋਜ਼ ਲਓ। ਬਾਈਡਨ ਨੇ ਇਹ ਵੀ ਕਿਹਾ ਕਿ ਅਗਲੇ ਹਫ਼ਤੇ ਤੋਂ ਅਮਰੀਕਾ ਆਉਣ ਵਾਲੇ ਸਾਰੇ ਯਾਤਰੀਆਂ ਨੂੰ ਜਹਾਜ਼ ਵਿੱਚ ਸਵਾਰ ਹੋਣ ਦੇ 1 ਦਿਨ ਦੇ ਅੰਦਰ ਕੋਵਿਡ-19 ਦੇ ਨਾਲ ਸੰਕਰਮਿਤ ਨਾ ਹੋਣ ਦੀ ਰਿਪੋਰਟ ਦਿਖਾਉਣੀ ਹੋਵੇਗੀ, ਭਾਵੇਂ ਉਹ ਕਿਸੇ ਵੀ ਦੇਸ਼ ਦੇ ਨਾਗਰਿਕ ਹਨ ਜਾਂ ਉਹਨਾਂ ਨੇ ਵੈਕਸੀਨ ਦੀ ਖੁਰਾਕ ਲਈ ਹੈ। ਇੱਥੇ ਦੱਸ ਦਈਏ ਕਿ ਅਮਰੀਕਾ ਦੇ ਕਈ ਰਾਜਾਂ ਵਿੱਚ ਓਮਿਕਰੋਨ ਵੇਰੀਐਂਟ ਦੇ ਮਾਮਲਿਆਂ ਦੀ ਪੁਸ਼ਟੀ ਹੋਈ ਹੈ। So my message has been consistent now literally for months. Everywhere we need vaccine mandates. I've said it to mayors all over the country, and my message has been to mayors, governors, CEOs, everyone, public sector, private sector. Implement vaccine mandates now. They work, they protect us. They will be crucial to the strategy against Omicron as well. Today, we're announcing an additional vaccine mandate related to childcare programs. Now, this is for childcare and early intervention programs citywide, a total impact reaching 102,000 employees of these programs. These are all over the 5 boroughs. There are 90,000 employees who are in childcare programs, 12,000 in early intervention programs. So again, 102,000 total. We're putting this mandate in place with a deadline of December 20 for all those employees to get vaccinated. And encouraging people, obviously, in light of all the information we have, the quicker you get vaccinated, the better off you'll be, your family will be. This is going to be important for the employees and their own health, obviously, but it's also important for protecting the health of the kids who are in these child care programs. And we know these employee mandates work and they help protect kids. We've seen it in our public schools. We have incredibly low positivity for COVID in our public schools. That continues. And the high rate of vaccination in our students, but much more the fact that we made sure that every adult in our school buildings had to be vaccinated. That had a huge impact. It's going to have an impact with childcare as well. ਉਧਰ ਅਮਰੀਕਾ ਦੇ ਨਿਊਯਾਰਕ ਵਿੱਚ ਓਮਿਕਰੋਨ ਦੇ 5 ਹੋਰ ਨਵੇਂ ਮਰੀਜ਼ ਮਿਲੇ ਹਨ, ਜਦਕਿ 2 ਮਾਮਲੇ ਮਿਨੀਸੋਟਾ ਤੇ ਕੋਲੋਰਾਡੋ ਵਿੱਚ ਮਿਲੇ ਹਨ। ਪਹਿਲਾ ਮਾਮਲਾ ਕੈਲੀਫੋਰਨੀਆ ਵਿੱਚ ਮਿਲਿਆ ਸੀ। ਕੈਲੀਫੋਰਨੀਆ ਦੇ ਜਿਸ ਮਰੀਜ਼ ਵਿੱਚ ਓਮਿਕਰੋਨ ਵੇਰੀਐਂਟ ਦੀ ਪੁਸ਼ਟੀ ਹੋਈ, ਉਹ 22 ਨਵੰਬਰ ਨੂੰ ਸਾਊਥ ਅਫਰੀਕਾ ਤੋਂ ਪਰਤਿਆ ਸੀ। ਕੋਰੋਨਾ ਵੈਕਸੀਨ ਦੀ ਦੋਵੇਂ ਡੋਜ਼ ਲੈ ਚੁੱਕੇ ਇਸ ਵਿਅਕਤੀ ਨੇ ਮਹਾਮਾਰੀ ਨਾਲ ਜੁੜੇ ਬੇਹੱਦ ਹਲਕੇ ਲੱਛਣ ਦਿਖਣ ਤੇ ਖੁਦ ਨੂੰ ਸੈਲਫ ਕੁਆਰੰਟਾਈਨ ਕਰ ਲਿਆ। ਬਾਅਦ ਵਿੱਚ ਉਸ ਦਾ ਟੈਸਟ ਪੋਜ਼ਿਟਿਵ ਪਾਇਆ ਗਿਆ ਤੇ ਉਸ ਦੇ ਸੰਪਰਕ ਵਿੱਚ ਆਉਣ ਵਾਲੇ ਸਾਰੇ ਵਿਅਕਤੀਆਂ ਦੇ ਟੈਸਟ ਨੈਗੇਟਿਵ ਆਏ। ਦੂਜੇ ਪਾਸੇ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੇ ਓਮਿਕਰੋਨ ਦੇ ਖਤਰੇ ਦੇ ਵਿੱਚ ਕੋਰੋਨਾ ਵੈਕਸੀਨ ਦੀ ਬੂਸਟਰ ਡੋਜ਼ ਲਗਵਾ ਲਈ। ਇਸ ਗੱਲ ਦੀ ਜਾਣਕਾਰੀ ਉਹਨਾਂ ਨੇ ਖੁਦ ਟਵਿੱਟਰ ਅਕਾਊਂਟ ਦੇ ਜ਼ਰੀਏ ਦਿੱਤੀ। ਜੌਨਸਨ ਨੇ ਸ਼ੇਅਰ ਕੀਤਾ ਕਿ ਜਿਸ ਵਿੱਚ ਬੂਸਟਰ ਡੋਜ਼ ਲਗਾਉਂਦੇ ਹੋਏ ਉਹ ਦਿਖ ਰਹੇ ਹਨ। ਉਹਨਾਂ ਕਿਹਾ ਕਿ ਆਪ ਸਾਰੇ ਆਪਣੀ ਵਾਰੀ ਆਉਣ ਤੇ ਬੂਸਟਰ ਡੋਜ਼ ਲਗਵਾਉਣ। ਅਸੀਂ ਵਾਇਰਸ ਨੂੰ ਦੂਜਾ ਮੌਕਾ ਨਹੀਂ ਦੇਣਾ ਚਾਹੁੰਦੇ। ਕੋਰੋਨਾ ਵਾਇਰਸ ਦੇ ਨਵੇਂ ਵੇਰੀਐਂਟ ਓਮਿਕਰੋਨ ਦੇ ਬਾਰੇ ਵਿੱਚ ਜਿਵੇਂ-ਜਿਵੇਂ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ, ਦੁਨੀਆ ਭਰ ਵਿੱਚ ਚਿੰਤਾ ਵੱਧਦੀ ਜਾ ਰਹੀ ਹੈ। ਵੱਧਦੀ ਦਹਿਸ਼ਤ ਦੇ ਵਿੱਚ ਕਈ ਦੇਸ਼ਾਂ ਦੁਆਰਾ ਯਾਤਰਾ ਤੇ ਪਾਬੰਦੀਆਂ ਹੋਰ ਸਖਤ ਕੀਤੀਆਂ ਜਾ ਰਹੀਆਂ ਨੇ ਤੇ ਉਡਾਨਾਂ ਤੇ ਰੋਕਾਂ ਲਗਾਈਆਂ ਜਾ ਰਹੀਆਂ ਨੇ। ਇਸ ਸਖਤੀ ਦੇ ਬਾਵਜੂਦ ਓਮਿਕਰੋਨ ਦੇ ਮਾਮਲੇ ਨਵੇਂ-ਨਵੇਂ ਦੇਸ਼ਾਂ 'ਚ ਮਿਲ ਰਹੇ ਨੇ। ਇੱਕ ਵਿਅਕਤੀ ਨੇ ਕਿਹਾ ਕਿ ਓਮਿਕਰੋਨ ਦਾ ਮਾਮਲਾ ਸਾਊਥ ਅਫਰੀਕਾ ਤੋਂ ਨਹੀਂ, ਸਗੋਂ ਦੀ ਯੂਕੇ ਦੇ ਵਿੱਚ ਹੀ ਉਸ ਨੂੰ ਡਿਸਕਵਰ ਹੋ ਗਿਆ ਸੀ। ਅਜੇ ਨਵੇਂ ਵੇਰੀਐਂਟ ਨੂੰ ਲੈ ਕੇ ਸੋਧਾਂ ਚੱਲ ਰਹੀਆਂ ਨੇ ਕਿ ਇਹ ਕਿੱਥੋਂ ਆਇਆ, ਕਿੱਥੇ ਸੰਬੰਧ ਹੈ, ਪਰ ਇਹ ਹੌਲੀ-ਹੌਲੀ ਸਾਰੇ ਦੇਸ਼ਾਂ ਦੇ ਵਿੱਚ ਫੈਲ ਰਿਹਾ ਹੈ। ਸਪਾਈਕ ਪ੍ਰੋਟੀਨ ਦੇ ਵਿੱਚ ਬਦਲਾਅ ਨਾਲ ਇਹ ਤਾਂ ਮੰਨਿਆ ਜਾ ਰਿਹਾ ਹੈ ਕਿ ਕਰੋਨਾ ਦੇ ਇਸ ਤੋਂ ਪਹਿਲਾਂ ਦੇ ਸਾਰੇ ਵੇਰੀਐਂਟ ਤੋਂ ਜ਼ਿਆਦਾ ਖਤਰਨਾਕ ਹੈ, ਲੇਕਿਨ ਇਸ ਦੇ ਖਤਰਨਾਕ ਹੋਣ ਦੇ ਅਜੇ ਤੱਕ ਪੁਖਤਾ ਸਬੂਤ ਨਹੀਂ ਮਿਲੇ, ਜਿਸ ਦੇ ਨਾਲ ਕੁਝ ਰਾਹਤ ਮਿਲਦੀ ਹੈ। ਪਰ ਡੈਲਟਾ ਦੀ ਤਬਾਹੀ ਤੋਂ ਡਰੇ ਦੇਸ਼ ਪੂਰੀ ਚੌਕਸੀ ਵਰਤ ਰਹੇ ਨੇ। ਸਾਨੂੰ ਵੀ ਚੌਕਸ ਰਹਿਣਾ ਚਾਹੀਦਾ। ਸਰਕਾਰਾਂ ਚੌਕਸ ਨੇ, ਸਾਨੂੰ ਵੀ ਚੌਕਸ ਤੇ ਪਰਿਵਾਰ ਵਾਲਿਆਂ ਨੂੰ ਵੀ ਚੌਕਸ ਰੱਖਣਾ ਚਾਹੀਦਾ। ਉਹਨਾਂ ਤੱਕ ਵੀ ਜਾਣਕਾਰੀ ਪਹੁੰਚਾਉਣੀ ਚਾਹੀਦੀ ਹੈ ਕਿ ਕੀ ਕੁਝ ਹੋ ਰਿਹਾ ਹੈ। ਸਿਹਤ ਹੈ ਤਾਂ ਸਭ ਕੁਝ ਹੈ। ਸੋ ਸਿਹਤ ਦੀਆਂ ਗਾਈਡਲਾਈਨਸ ਫੋਲੋ ਕਰਦੇ ਰਹੋ ਤੇ ਜਾਣਕਾਰੀ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।